ਕਹਿੰਦੇ ਨੇ ਕਿ ਮਿਹਨਤ ਦਾ ਕੋਈ ਮੁੱਲ ਨਹੀਂ ਹੁੰਦਾ ਤੇ ਪੰਜਾਬੀ ਮਿਹਨਤ ਕਰਨ ਤੋਂ ਭੱਜਦੇ ਨਹੀਂ। ਤਾਜ਼ਾ ਮਿਸਾਲ ਤੁਹਾਡੇ ਸਾਹਮਣੇ ਹੈ ਜਿੱਥੇ ਇੱਕ ਪਰਿਵਾਰ ਨੇ ਮਿਲ ਬਟਾਲਾ ਗੁਰਦਾਸਪੁਰ ਬਾਈਪਾਸ ਤੇ ਹਾਈਵੇ ਜ਼ਾਇਕਾ ਨਾਂ ਦਾ ਰੈਸਟੋਰੈਂਟ ਖੋਲ ਦਿੱਤਾ। ਸਿਰਫ ਇੰਨਾ ਹੀ ਨਹੀਂ, ਮਿਹਨਤੀ ਪਰਿਵਾਰ ਵਾਲਿਆਂ ਨੇ ਗਾਹਕਾਂ ਦਾ ਵੀ ਬੈਠਣ ਦਾ ਵਿਸ਼ੇਸ਼ ਪ੍ਰਬੰਧ ਕੀਤਾ। ਗੱਲਬਾਤ ਕਰਦਿਆਂ ਸਿਓਨ ਨੇ ਦੱਸਿਆ ਕਿ ਨੌਜਵਾਨ ਪੀੜ੍ਹੀ ਵਿਦੇਸ਼ ਵੱਲ ਨੂੰ ਜ਼ਿਆਦਾ ਰੁੱਖ ਕਰ ਰਹੀ ਹੈ, ਪਰ ਜੇਕਰ ਅਸੀਂ ਚਾਹੀਏ ਤਾਂ ਮਿਹਨਤ ਕਰਕੇ ਪੰਜਾਬ ਵਿੱਚ ਹੀ ਤਰੱਕੀ ਕਰ ਸਕਦੇ ਹਾਂ। ਇਹ ਸਰ ਆਈਡੀਆ ਜਿਹੜਾ ਸੋਸ਼ਲ ਮੀਡੀਆ ਤੋਂ ਲਿਆ ਆ, ਔਰ ਮੈਂ ਦੇਖਿਆ ਕਿ ਯੂਥ ਜਿਹੜਾ ਆ ਉਹ ਬਹੁਤ ਜ਼ਿਆਦਾ ਐਬਰੋਡ ਜਿਹੜੇ ਆ ਉਹ ਮੂਵ ਹੋ ਰਹੇ ਆ, ਲੇਕਿਨ ਮੈਂ ਸੋਚਿਆ ਕਿ ਅਸੀਂ ਇੱਥੇ ਹੀ ਇੰਡੀਆ ਦੇ ਵਿੱਚ ਪੰਜਾਬ ਦੇ ਵਿੱਚ ਰਹਿ ਕੇ ਇੱਕ ਨਵਾਂ ਕਨਸੈਪਟ ਜਿਹੜਾ ਆ ਉਹ ਲਾਂਚ ਕਰੀਏ। ਹਾਂਜੀ ਬਿਲਕੁਲ, ਅਸੀਂ ਪੂਰਾ ਪਰਿਵਾਰ ਹੀ ਸਰ ਇੱਥੇ ਕੰਮ ਕਰ ਰਹੇ ਹਾਂ, ਔਰ ਪੂਰੀ ਫੈਮਿਲੀ ਦੀ ਸਪੋਰਟ ਆ ਸਾਨੂੰ, ਬੜੇ ਹੀ ਪਿਆਰ ਦੇ ਨਾਲ ਅਸੀਂ ਲੋਕਾਂ ਨੂੰ ਖਾਣਾ ਸਰਵ ਕਰਦੇ ਹਾਂ। ਮੇਰਾ ਬ੍ਰਦਰ ਹੈ, ਮੇਰੀ ਸਿਸਟਰ ਹੈ, ਔਰ ਦੋ ਮੁੰਡੇ ਹੋਰ ਨੇ, ਉਹ ਵੀ ਸਾਡੇ ਫਰੈਂਡ ਹੀ ਹੈ ਜੀ। ਇੱਥੇ ਸਰ ਵੈਜ ਦੇ ਵਿੱਚ ਅਤੇ ਨੋਨ ਵੈਜ ਦੇ ਵਿੱਚ ਬਰਗਰਸ ਨੇ, ਪਾਸਤਾ ਆ, ਸੈਂਡਵਿਚ ਆ, ਸੈਲਡ ਆ ਸਰ, ਅਤੇ ਪੀਜ਼ਾ ਆ, ਕੁੱਲਡ ਪੀਜ਼ਾ ਵੀ ਸਰ ਸ਼ੁਰੂ ਹੋ ਗਿਆ। ਜਿਮ ਵਾਲਿਆਂ ਦੀ ਡਾਇਟ ਸ਼ੁਰੂ ਕੀਤੀ ਹੈ, ਚਾਟਸ ਮਿਲ ਜਾਣਗੇ, ਡਰਾਈ ਫਰੂਟਸ ਦੀ ਚਾਟ ਜਿਹੜੀ ਹੈ ਉਹ ਵੀ ਤੁਹਾਨੂੰ ਮਿਲ ਜਾਊਗੀ, ਜਿਹਦੇ ਵਿੱਚ ਬਦਾਮ, ਕਾਜੂ, ਪਿਸਤਾ, ਛੁਆਰੇ ਜਿਹੜੇ ਨੇ, ਅਖਰੋਟ ਜਿਹੜੇ ਨੇ, ਅਤੇ ਨਾਲ ਸ਼ਹਿਦ ਮਿਲੂਗਾ, ਨਾਲ ਤੁਹਾਨੂੰ ਕੇਸਰ ਵਾਲਾ ਦੁੱਧ ਵੀ ਮਿਲੇਗਾ। ਇੱਥੇ ਪੂਰੇ ਕੋਨਸੈਪਟ 'ਤੇ ਤਕਰੀਬਨ 13 ਕੁ ਲੱਖ ਰੁਪਏ ਖਰਚਾ ਆਇਆ ਸਰ। ਤੇਰਾਂ ਲੱਖ ਲਗਾ ਕੇ ਅਸੀਂ ਫੈਮਿਲੀ ਤੋਂ ਦੂਰ ਹੋ ਜਾਂਦੇ ਹਾਂ, ਔਰ ਬਾਅਦ ਦੇ ਵਿੱਚ ਫਿਰ ਲੋਕ 3-4 ਸਾਲ ਬਾਅਦ, 5 ਸਾਲ ਬਾਅਦ ਫਿਰ ਤੋਂ ਦੁਬਾਰਾ ਆਪਣੇ ਪਰਿਵਾਰ ਵੱਲ ਹੀ ਭੱਜਦੇ ਆ, ਔਰ ਅਸੀਂ ਆਪਣੀ ਫੈਮਿਲੀ ਦੇ ਕਰੀਬ ਵੀ ਹਾਂ, ਔਰ ਕਿਉਂਕਿ ਪਰਿਵਾਰ ਦੇ ਨਾਲ ਮਿਲ ਕੇ ਜੋ ਕੰਮ ਕਰਨ ਦਾ ਸਕੂਨ ਆਉਂਦਾ ਹੈ, ਅਤੇ ਸੱਚਮੁੱਚ ਉਹ ਇੱਕ ਵੱਖਰੀ ਚੀਜ਼ ਹੈ। ਭਰਾਵਾਂ ਨਾਲ ਮੋਢੇ ਨਾਲ ਮੋਢਾ ਜੋੜ ਕੰਮ ਕਰ ਰਹੀ ਜਦ ਇਹਨਾਂ ਦੀ ਭੈਣ ਦੇ ਨਾਲ ਗੱਲ ਕੀਤੀ ਗਈ ਤਾਂ ਉਸਨੇ ਵੀ ਆਪਣੇ ਕੰਮ ਪ੍ਰਤੀ ਖੁਸ਼ੀ ਜ਼ਾਹਿਰ ਕਰਦਿਆਂ ਕੀ ਕਿਹਾ, ਜ਼ਰਾ ਤੁਸੀਂ ਵੀ ਸੁਣੋ। ਮੇਰਾ ਨਾਮ ਸੁਨੈਨਾ ਹੈ, ਮੈਂ ਇੱਥੇ ਫਾਸਟ ਫੂਡ ਦਾ ਹੀ ਕਰਨੀ ਹੈ ਪਈ ਹਾਂ। ਕੌਣ ਨਾਲ ਦਾ ਕੰਮ ਕਰ ਰਹੇ ਹੋ? ਇਹ ਮੇਰੇ ਬ੍ਰਦਰ ਹੈ, ਪੂਰੀ ਸਾਡੀ ਫੈਮਿਲੀ ਰਲ ਕੇ ਇਹ ਕੰਮ ਕਰਦੀ ਪਈ ਹੈ। ਕਿੰਨਾ ਮਜ਼ਾ ਆਉਂਦਾ ਹੈ? ਬਹੁਤ ਵਧੀਆ ਲੱਗਦਾ ਹੈ। ਬਹੁਤ ਕੁਛ ਬਣਾਇਆ, ਚਿਕਨ ਪੋਪ, ਨਗਟ, ਵੈਜ ਪੋਪ, ਪਾਸਤਾ, ਪੀਜ਼ਾ, ਫਿਰ ਸ਼ੇਕ ਹੁੰਦੇ ਆ, ਕਾਫੀ ਕੁਝ ਇਸ ਤਰ੍ਹਾਂ ਦਾ ਹੁੰਦਾ ਹੈ। ਇਹ ਮੇਰੇ ਬ੍ਰਦਰਾਂ ਨੇ ਖਾਇਆ ਹੈ ਰਲ ਕੇ। ਹਾਂਜੀ, ਮੈਂ ਪਲੱਸ ਟੂ ਕੀਤੀ ਆ, ਫਿਰ ਮੈਂ ਡਿਜ਼ਾਈਨਿੰਗ ਦਾ ਕੋਰਸ ਵੀ ਕੀਤਾ ਹੈ, ਉਹ ਵੀ ਮੇਰਾ ਨਾਲ ਨਾਲ ਚੱਲਦਾ ਪਿਆ ਹੈ। ਬਹੁਤ ਵਧੀਆ ਲੱਗਦਾ ਹੈ ਕਿ ਇਹਨਾਂ ਨਾਲ ਪੂਰੀ ਫੈਮਿਲੀ ਨਾਲ ਰਲ ਕੇ ਇੰਜੋਏ ਵੀ ਕਰੀਦਾ ਹੈ, ਫਿਰ ਥੋੜੀ ਮਿਹਨਤ ਵੀ ਕਰ ਲਈਦਾ ਹੈ। ਹਾਂਜੀ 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 ਬਿਲਕੁਲ, ਪੂਰੀ ਸਪੋਰਟ ਹੈ ਇਹਨਾਂ ਦੀ। ਮੇਰਾ ਨਾਮ ਅਭੀ ਹੈ, ਨਾਲ ਮੇਰੀ ਸਿਸਟਰ ਆ, ਨਾਲ ਇੱਕ ਬ੍ਰਦਰ ਆ, ਮਤਲਬ ਕਿ ਸਾਡੇ ਪਿੰਡ ਦਾ ਹੀ ਬ੍ਰਦਰ ਆ, ਅਸੀਂ ਪੂਰੀ ਫੈਮਿਲੀ ਮਤਲਬ ਕਿ ਅਸੀਂ ਕੰਮ ਕਰਦੇ ਹਾਂ। ਫੈਮਿਲੀ ਦੇ ਵਿੱਚ ਜਿਹੜਾ ਮਜ਼ਾ ਆਉਂਦਾ ਜੀ, ਉਹ ਸਭ ਦੂਸਰਿਆਂ ਨਾਲ ਵੀ ਕੰਮ ਕੀਤਾ ਜੀ, ਲੇਕਿਨ ਜਿਹੜਾ ਫੈਮਿਲੀ ਦੇ ਨਾਲ ਮਜ਼ਾ ਨਾ, ਮਤਲਬ ਕਿ ਉਹ ਕੋਈ ਵੱਖਰਾ ਹੀ ਮਜ਼ਾ ਜੀ, ਜਿਹੜਾ ਫੈਮਿਲੀ ਦੇ ਨਾਲ ਮਜ਼ਾ।